आत्मी मैं इंसान नाल सुला कर गई थी। मैं के चलो मेरे बाल ना रोले, ऊ तो बाद जरा ना ही क्या काम की थे। 6 महीने दे बाद मेरे बेटे ना ज्यादा कर मैंने ओ भी मैं तक पर उठी के नहीं आ। जैसे जो मेरा केस ओ भी खारिज कर देता ने, मैं तक ओ ही दिखे नहीं आज। ये हॉस्पिटल दी रिपोर्ट ही वे, ये हॉस्पिटल दी रिपोर्ट ही वे, ये लिखा पे हो शीशा पास। ये रिपोर्ट ही वे मेडिकल रिपोर्ट है भाई, मेडिकल रिपोर्ट तो ये थोड़ा कि मैं तो आपको ये दिखे नहीं आ। ये एफआईआर है, ये एफआईआर है थोड़ी मैली थी कि ये नहीं थी पहले। ओ 2018 का ही केस, ये 2019 का है। देखो मेरे व्यूअर्स, मैंने देखो मेरी इतना मैंने सुन किते ने माही फैजू कि नहीं ना माफ करे सा ये दे पावे। ये देख मोहम्मद शहबाज, इतना मैं वल्दिया तू दे अपने अबू दी लिखवाई है क्योंकि वो नूझा केस मेरा ही मैं खारिज कर छोड़िया ने। मैं वल वल्दिया ती दे अबू दी लिखवाई है अपने ये पेपर चीक चीक किया दे पर, चीक चीक किया दे पर मेरे बच्चे नाल ना इंसाफियां था। लेकिन बात भी मैं अपना घर नहीं छोड़ा अपने त्रह बच्चों को देख के। और मैं अपने पेरे ते खड़नी खड़सा अपने बच्चे पले सा कि आवन वाले वक्त च मैं कहीं दी मोहताज ना थी। हूँ ते ई मुश्किल वक्त है तुसा मेरे साथ ने मने ते एक गल भई, जेरे वेले मैं अपने बेटे दा केस दर्ज बन के कीता ई अदालत च, उंगले ई मैं को आख्या ई कि मैं तेको तलाक दे दे सा, मैं तेरे बच्चे छे गिन सा, बाल तेरे छे गिन सा, केस वापस कर दे। एक औरत आमी ना अपने जहन नाल सोचेंदी आमी कि मेरे छोटे छोटे बाल हैं, मासूम बाल हैं, उंगले महनूर फातिमा मेरी तकरीबन 8 महीने दी है छोटी मेरी, ते बड़ा बेटा मेरा उन्हें तकरीबन 9 साल का है जेर वाले उन्हें नाल ज्यादती की दिया ने। ते ही गाल को सोच के मैं कि मेरा घर बर्बाद ना थी वे, मेरे बच्चे ना रुलन दर पदर ना थी वे, मैं अपना केस वाला वापस मतलब के मैं अपना केस चाह के दाई सुला कर के दिए अपने खावंद नाल अपने घर दे पिछो। लेकिन हुण मैं ना थी सी ना ही मैं इवें करन दे सा, हुण मैं जंग है मैं अपने बाले वास्ते लड़नी है क्योंकि ई वक्त च मैं उहो नहीं छोड़ सकदी अपने बेटे को। जेरा लही दी दाल नहीं गली निया के तेरा बेटा उड़े ना आसी घर ना आसी, मैं नहीं मैं जाड़ी था अपने बेटे को ने उहन वाले ये ड्रामा की ते के मैं ही दा समान जरा ना चाह के बुका सटा बारो। ये वत मेरे धमकियां चावे सी अपने बाले गुवला काट चुड़े सी मेरे भिरा दे घर इतना समान सट गए भाई धोनी उफा गाल के मैं तो तलाक ने रे सा, मैं बाल छे गिन समय ही कर गिन। लेकिन ये जंग मैं अपने बाले वास्ते लड़नी हर हाल च, ते मैं जंग लड़सा ते लड़ के दिखेसा जीतसा भी सही। मैं इंदे कोलो तलाक ना गिनसा, मैं अपने बाल बेवाजी में होंदी है ना एक और मैं बेवा दिखा रहा अपने बच्चे पले से। बस तो आर्या को यही गुजारिश है कि मैं को मेरे कोलो दो ही रस्ते है ना भी बस, या तो बाले समय तो मैं जहर चखावा या तो मैं अपनी यूट्यूब दी सहली नाल अपने बच्चे पाल संगा अपने पुत्र दा इलाज भी करवा संगा।
ਇਹ ਮੇਰੇ ਬੇਟੇ ਦੀ ਉਮਰ ਰਹੀ ਮੁਲੇ ਜਿਹੜੇ ਵੇਲੇ ਮੇਰੇ ਬੇਟੇ ਨਾਲ ਜ਼ਿਆਦਤੀ ਕੀਤੀ ਹੈ ਮੁਲੇ ਮੇਰੇ ਬੇਟੇ ਦੀ ਇਹ ਉਮਰ ਰਹੀ ਹੁਣ ਮੇਰੇ ਕੋ ਤੂੰ ਸਾਰਾ ਦੱਸੋ ਮੈਂ ਕੀ ਕਰਾਂ ਮੈਂ ਆਪਣੇ ਬਾਲ ਕਿਵੇਂ ਛੋੜਾਂ ਉਹ ਵੀ ਉਹ ਹਾਲਾਤ 'ਚ ਬਾਲ ਛੋੜੇ ਵਾਂ ਮੈਂ ਆਪਣੇ ਵੱਲ ਮੇਰਾ ਸਮਾਨ ਚਾਹ ਕੇ ਤੇ ਬੁਕਾ ਗਏ ਮੇਰੀ ਸੋਤਾ ਨਾ ਕੇ ਉਹ ਰਿਸ਼ਤੇਦਾਰ ਜੋ ਇਹਨੂੰ ਨਹਾਏ ਦੇ ਜਿਹਨਾਂ ਦੇ ਉੱਤੇ ਮੈਂ ਮੁਕੱਦਮੇ ਕੀਤੇ ਹਨ ਕੇਸ ਚਲਾਇਆ ਉਹਨਾਂ ਦੇ ਰਿਸ਼ਤੇਦਾਰਾਂ ਕਰੀਬੀ ਮੇਰੇ ਫੈਜ਼ੂ ਦੇ ਰਿਸ਼ਤੇਦਾਰਾਂ ਕਰੀਬੀ ਜਿਹਨੇ ਸਾਨੂੰ ਉਹ ਕੰਮ ਕੀਤੇ ਜੋ ਜ਼ਿੰਦਗੀ 'ਚ ਕਹੀ ਨਾ ਕੀਤਾ ਹੋਵੇ ਕਹੀ ਨਾ ਇਹਦੇ ਬਾਵਜੂਦ ਵੀ ਮੈਂ ਆਪਣਾ ਘਰ ਨਹੀਂ ਜੋੜਿਆ ਆਪਣੇ ਤਰੇ ਬੱਚੇ ਕੁੜੀ ਦੀ ਰਹਿ ਗਿਆ ਨੂੰ ਮਜਮਾ ਲੈਣ ਦੀ ਜ਼ਿੰਦਗੀ ਕਰ ਨੂੰ ਬਾਲਾਂ ਦੀ ਜ਼ਿੰਦਗੀ ਖਰਾਬ ਕਰਾਈ ਦੀ ਰਹਿ ਗਿਆ ਮੈਂ ਲੇਕਿਨ ਹੁਣ ਮੈਂ ਹੀ ਮੈਂ ਨਾ ਫੜੇ ਸਾਂ ਮੇਰੇ ਬਾਲ ਹੁਣ ਜਿਹੜਾ ਨਾ ਮੇਰਾ ਬੇਟਾ ਜਿਹੜਾ ਹੈ ਉਹ ਮੈਂ ਤਬੀਅਤ ਉਹਦੀ ਸਹੀ ਕਹਿ ਰਹੀ ਤੂੰ ਜਿਵੇਂ ਕਿ ਪਿਛਲੇ ਵੀਡੀਓ ਤੋਂ ਸਾਡੇ ਠਾਓ ਸੀ ਉਹਦਾ ਫੇਫੜਿਆਂ ਦਾ ਮਸਲਾ ਖਰਾਬ ਥੀਂਦਾ ਪਿਆ ਅਤੇ ਮੈਂ ਉਹਦਾ ਇਲਾਜ ਕਰਵਾਵਾਂ ਅਤੇ ਮੈਂ ਉਹਦਾ ਇਲਾਜ ਕਰਾਉਣ ਹਾਲ ਹਰ ਹਾਲ 'ਚ ਅਤੇ ਉਹ ਲੰਘ ਗਿਆ ਹੁਣ ਆਪਣੀ ਬੀਵੀ ਕੋ ਗਿਣਨ ਵਾਸਤੇ ਅਗਰ ਉਹਦੀ ਬੀਵੀ ਆਈ ਤਾਂ ਠੀਕ ਹੈ ਨਾ ਅਸੀਂ ਤਾਂ ਉਹ ਵਾਲਾ ਵਾਲਾ ਸੀ ਕਿਉਂਕਿ ਉੱਥੋਂ ਵਾਲਾ ਇਹਦਾ ਇਲਾਜ ਕਹੀਂ ਨਹੀਂ ਕਰਵਾਉਣਾ ਇੱਦਾਂ ਇਲਾਜ ਮੈਂ ਵੀ ਉਹਦਾ ਕਰਵਾਉਣੇ ਉਹ ਪਹਿਲੇ ਕੋਸ਼ਿਸ਼ ਕਰਨ ਗਏ ਕਿ ਆਪਣੀ ਬੀਵੀ ਕੋ ਗਿਣ ਗਿਆ ਸੀ ਅਗਰ ਉਹਦੀ ਬੀਵੀ ਨਾ ਆਈ ਤਾਂ ਉਹ ਆਪ ਵਾਲਾ ਸੀ ਇੱਥੇ ਹੀ ਮੈਂ ਉਹਦੇ ਕੋਲੋਂ ਇਕੱਠੇ ਦਿਨ ਇਕੱਠੇ ਰਹਿ ਸਾਂ ਲੇਕਿਨ ਮੈਂ ਫੈਜ਼ੂ ਨਾਲ ਉਹ ਵਾਸਤਾ ਉਹ ਤਾਲੁਕ ਸਭ ਖਤਮ ਕਰ ਰਹੀ ਪਈ ਹਾਂ ਕਿਉਂਕਿ ਮੈਂ ਆਇੰਦਾ ਵਾਸਤੇ ਆਪਣੇ ਬੱਚੇ ਨਹੀਂ ਖਰਾਬ ਕਰ ਸਕਦੀ ਕਿਉਂਕਿ ਹੁਣ ਉਹਦੀ ਜ਼ਿੰਦਗੀ ਦਾ ਸਵਾਲ ਜ਼ਿਆਦਾ ਹੈ ਉਹਦੇ ਉਹ ਜਿਹੜੀ ਮਰਜ਼ ਲੱਗੀ ਖੜੀ ਹੈ ਉਹਦੇ ਫੇਫੜੇ ਖਤਮ ਥੀਂਦੇ ਮੈਂ ਉਹ ਗੁਜ਼ਰਾ ਨਾ ਨਹੀਂ ਛੋੜ ਸਕਦੀ ਆਪਣੇ ਬੱਚਿਆਂ ਕੋਲ ਮੈਂ ਇੱਕ ਆਪਣਾ ਕਿਰਾਏ ਦੇ ਮਕਾਨ ਕੋਈ ਗੁਲੇ ਨਹੀਂ ਆ ਉਤਾਰ ਆਸਾਂ ਅਤੇ ਤੁਸਾਂ ਮੇਰਾ ਸਾਥ ਨੇ ਬਣੇ ਮੇਰੀ ਵੀਡੀਓ ਕੋ ਮੁਕੰਮਲ ਵਾਚ ਕੀਤਾ ਕਰੋ ਮੇਰੀ ਜਿਤਨਾ ਥੀ ਸੰਗੇ ਸਪੋਰਟ ਕੀਤੀ ਕਰੋ ਮੇਰੀ ਅਤੇ ਮੇਰੇ ਜਤੀਮ ਬੱਚੇ ਦਾ ਮੈਂ ਇਹ ਨਹੀਂ ਜੋ ਮੈਂ ਮਜ਼ਦੂਰੀ ਨਾ ਕੀਤੀ ਸੀ ਮਜ਼ਦੂਰੀ ਵੀ ਮੈਂ ਕੀਤੀ ਇਹਨੂੰ ਜਹੀ ਅਤੇ ਮੈਂ ਕੋਠੀ 'ਤੇ ਖੜੀ ਹਾਂ ਕੰਮ ਕੀਤੇ ਜਿੱਦਾਂ ਮੈਂ ਕੰਮ ਕਰਨ ਵੇਖਦੀ ਹਾਂ ਵੀ ਕਈ ਦੀਵਾਰਾਂ ਕੰਮ ਕਰਨੀ ਹਾਂ ਵੀ ਕੋਈ ਨਾ ਕੋਈ ਆਸ਼ਕ ਨਿਕਲ ਖੜਦਾ ਹੈ ਫਲ ਮੈਂ ਉੱਥੋਂ ਕੰਮ ਛੋੜ ਦਿੰਦੀ ਹਾਂ ਵੀ ਕਰਨ ਅਤੇ ਹੁਣ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਮੇਰਾ ਸਵਾਲ ਕਹਿ ਨਹੀਂ ਮੈਂ ਸਾਰੇ ਰਿਸ਼ਤੇ ਨਾਤੇ ਖਤਮ ਕਰ ਸਕਦੀ ਹਾਂ ਆਪਣੀ ਔਲਾਦ ਨੂੰ ਮਤਲਬ ਨਹੀਂ ਛੋੜ ਸਕਦੀ ਅਤੇ ਫੈਜ਼ੂ ਜਿਹੜਾ ਨਾ ਮੇਰੇ ਬਾਲ ਖਲੋ ਕੇ ਗੱਲ ਗਿਣ ਗਿਆ ਘਰ ਤੋਂ ਘਰ ਵਾਲਾ ਆ ਗਿਆ ਹੈ ਅਤੇ ਵਾਲਾ ਮੇਰੇ ਬਾਲ ਜਿਹੜਾ ਨਾ ਮੇਰਾ ਭਾਈ ਗਏ ਮੇਰੇ ਬਾਲਾਂ ਕੋਲ ਵਾਲਾ ਵਾਪਸ ਕਰਕੇ ਖਿੰਡਾ ਘਰ ਦੋ ਅਤੇ ਮੈਂ ਉਹਦੇ ਨਾਲ ਕੋਈ ਵਾਸਤਾ ਨਾ ਰੱਖਾਂ ਮੈਂ ਹੀ ਘਰ ਕੋਲੋਂ ਮੈਂ ਉਹ ਸੋਝ ਭਲੀ ਚੰਗੀ ਹਾਂ ਮੈਂ ਆਪਣੇ ਬਾਲ ਆਪਣੇ ਯੂਟਿਊਬ 'ਤੇ ਇਨਕਮ ਤੋਂ ਪਾਲ ਸਕਦੀ ਹਾਂ ਲੇਕਿਨ ਤੁਸਾਂ ਮੇਰੀ ਸਪੋਰਟ ਕਰਨੀ ਹੈ ਹਰ ਸਪੋਰਟ ਨਾ ਵੇ ਕਰਦੇ ਪਏ ਮੈਂ ਇਸ ਫੈਜ਼ੂ ਨਾਲ ਜੋ ਵੀ ਸਲੂਕ ਨਾਲ ਰਹੀ ਹਾਂ ਅੱਛੇ ਸਲੂਕ ਨਾਲ ਰਹੀ ਹਾਂ ਮੈਂ ਇਹਦੇ ਨਾਲ ਵਾਧੇ ਖਿਲਾ ਕੇ ਕਿਹੜੀ ਹੀ ਨਹੀਂ ਕੀਤੀ ਮੈਂ ਕੋ ਦੁਨੀਆ ਜੋ ਵੀ ਆਉਂਦੀ ਹੈ ਕਿ ਤੇਰੀ ਉਮਰ ਕਿਆ ਹੈ ਅਤੇ ਆਉਂਦੀ ਕਿਆ ਹੈ ਲੇਕਿਨ ਬਾਅਦ ਵੀ ਮੈਂ ਹਰ ਗੱਲ ਖਤਮ ਕਰਕੇ ਆਪਣੇ ਖਾਵਨ ਨਾਲ ਨਿਭੇਦੀ ਪਈ ਆਮੀ ਲੇਕਿਨ ਹੁਣ ਖਾਵਨ ਜਿਹੜਾ ਨਾ ਪਾਣੀ ਮੇਰੇ ਸਿਰ ਕੋਲੋਂ ਬਾਹਰੋਂ ਨਿਕਲ ਗਿਆ ਕਿਉਂ ਮੇਰਾ ਪੁੱਤਰ ਮੈਂ ਕੋ ਮਿਲਣ 'ਚ ਆਏ ਮੈਂ ਕੋ ਤਾਂ ਪਤਾ ਕਰ ਨਹੀਂ ਕੋਈ ਜਿਹੜੀ ਮਰਜ਼ ਹੈ ਉਹ ਤਾਂ ਮੈਂ ਕੋਈ ਥਾਈ ਆ ਕੇ ਪਤਾ ਲੱਗੇ ਕਿ ਮੇਰੇ ਬੇਟੇ ਕੋ ਇਤਨੀ ਵੱਡੀ ਤਕਲੀਫ ਹੈ ਤਕਲੀਫ ਦੇ ਸਹਾਰੇ ਜੀਂਦਾ ਵਧੇ ਅਤੇ ਹੁਣ ਚਿਰ ਹਲੇ ਮੈਂ ਕੋ ਪਤਾ ਲੱਗਦਾ ਪਿਆ ਕਿ ਮੇਰੇ ਬੇਟੇ ਦੇ ਜਿਹੜੇ ਹਾਲਾਤ ਹਨ ਬਹੁਤ ਨਾਜ਼ੁਕ ਹਨ ਔਰ ਉਹਦਾ ਮੈਂ ਇਲਾਜ ਕਰਵਾਉਣੇ ਹਰ ਹਾਲ 'ਚ ਉਹਦੇ ਫੇਫੜੇ ਖਤਮ ਦਿੰਦੇ ਪੈਣ ਮੈਂ ਉਹ ਕੋਈ ਮੁਸ਼ਕਿਲ ਵਕਤ 'ਚ ਕਿਤੇ ਹੀ ਨਹੀਂ ਛੋੜ ਸਕਦੀ ਅਤੇ ਮੈਂ ਆਪਣੇ ਬਾਅਦ 'ਚ ਜਿਹੜੇ ਮੇਰੇ ਤਰਾਏ ਮਾਲ ਪਾਏ ਹਨ ਮੈਂ ਉਹਨਾਂ ਦੀ ਜ਼ਿੰਦਗੀ ਵੀ ਨਹੀਂ ਖਰਾਬ ਕਰ ਸਕਦੀ ਫੈਜ਼ ਦੇ ਪਿੱਛੋਂ ਨਾ ਹੀ ਕਿਉਂ ਇਹ ਬੱਚਿਆਂ ਕੋ ਕਿੰਨੀ ਤਾਲੀਮ ਦਿੱਤੀ ਹੈ ਨਾ ਹੀ ਮੇਰੇ ਬੱਚੇ ਸਕੂਲ ਪੜ੍ਹਦੇ ਪੈਣ ਨਾ ਕੁਝ ਪੜ੍ਹਦੇ ਪੈਣ ਲੇਕਿਨ ਮੈਂ ਇਹਨਾਂ ਨਾਲ ਆਪਣੇ ਬੱਚਿਆਂ ਨੂੰ ਨਾ ਆਪਣੇ ਬੱਚਿਆਂ ਕੋ ਆਪਣੇ ਹਾਂ ਨਾਲ ਲਾ ਕੇ ਰੱਖ ਸਾਂ ਪੂਰੀ ਜ਼ਿੰਦਗੀ ਅਤੇ ਆਪਣੇ ਬੱਚਿਆਂ ਦਾ ਅੱਛਾ ਮੁਸਤਕਬਿਲ ਬਣੇ ਨਹੀਂ ਪਿਆ ਤੁਸਾਂ ਮੇਰਾ ਸਾਥ ਰਹਿਣੇ ਮੇਰੀ ਵੀਡੀਓ ਕੋ
मेरे चैनल को सपोर्ट करो जितना थी संग जितने भेड़ भिरावे को हाथ बांध के गुजारिश करनी पिया मेरे चैनल को सपोर्ट करो क्योंकि ये सपोर्ट के जरिए मैं अपने बच्चे पाल सका मैं कहीं दे अगो हाथ ना फैला सकता आवन वाले वक्त मैं कहीं दी मोहताज ना होवा ते ये मुश्किल घड़ी है तुसा ही मेरा साथ देवने ते हमेशा तुसा मेरा साथ नहीं छोड़ना मेरी आखिरी उम्मीद तुसा ही बेबी बस तुसा मेरा साथ कि नहीं छोड़ना हमेशा मेरा साथ देवने भी।